अस्सलाम वालेकुम नाज़रीन, मैं हूँ हारून रफीक और आप देख रहे हैं होशियारियाँ। दोस्तों, माशरे में ज़िंदगी इस तरह गुजारें जिस तरह जिस्म के अंदर एक आँख होती है। तकलीफ चाहे पैर में हो, आँख भर आती है। गलती सारा जिस्म करता है लेकिन शर्म से आँख झुक जाती है। ज़रूरत जिस्म को होती है लेकिन आसमान की तरफ दुआ बनकर वही आँखें उठ जाती हैं। जिस माशरे में आप रहते हैं, इसको एक जिस्म की तरह होना चाहिए और सबको एक दूसरे का एहसास होना चाहिए। इसी तरह ज़िंदगी गुजारें जैसे आपकी आंखें आपके जिस्म में गुजार रही। आइए इसके साथ ही शुरू करते हैं आज का शो और चलते हैं इर्ज़ा की तरफ, पूछते हैं आज क्या खबर है। जी इर्ज़ा। हारून साहब, आज खबर है के खबर का दी होनी आई। ओए होए होए, हारून साहब पीछे को फैक्ट्री नु आग लगी है। क्यों आ सड़े सड़े बंदे किधर आ? हारून साहब तनु मुबारक होवे। क्यों आज दा शो तोड़ा बड़ा धुएंदार होए। अच्छा ये बताओ अंदर क्यों आयो? सर लारी खराब हो गई। ओ लारी खराब कर ले, जाओ उठो, शो आके कर लेना ठीक। करो करो, हमें अपना शो करना है और चलो निकलो यहाँ से। सर जी निकलना क्यों है? असी ना इत्थे मैं बसा च सुरमा भेजदा ते आप दरवाजा खुलिया वेख्या ठंड बड़ी लगी ते असी अंदर आ गए। अंदर ते मैं माहौल ही वेखो देखण दिया। मैं क्या पहली बारी जिंदगी च। अच्छा ये सुरमा लगाया हुआ आपने? हां जी मैं सुरमा भेजदा। और की तू किसम जे रंग छड़ गया अपना मेहमान वेखो टोपी वाला वो आखिर वाला माशाल्लाह लगता नहीं गुलाब जामुन जी शुरली चली। आपकी तबीयत ठीक है? सर्दियां जी माइयां कहंदियां बिल्लियां रो रहीं, उदों ए रो रहा हुंदा। यार कुशन दे दो मुझे, जमीन पे बैठे हुए अच्छे नहीं लग रहे। बहुत मेहरबानी सर, यकीन करो कुशन ते बैठे भी ठीक नहीं लग रहे। असीं कुशन दे देने, अगर कुशन ने इतराज किया तुसीं जिम्मेदार। दे यार। हेलो जी, आ जी मामे हेलो। भाई लारी खराब हो गई है, ओ यार लारी खराब हो गई, मैं क्या करूं? अब आ गए हो ना, खामोशी से बैठो, हमें शो करने दो। नवी लारी लई है ना, तेरे की जुती अगे बननी होंदी। नहीं शो करना वा, असि हुण आ ही गए हैं ते सानू को माड़ा जिहा अपना रिज़्क रोटी दा कर लैण दो। बेचारा मेरे ख्याल लाहौर ना जवाई को खर्चा लैण चला सी, रस्ते च बस खराब हो गई। मेरे वालों सब भैन भाइयों नू सलाम होवे, जातकां बुजुर्गां ते माइयां नू सलाम होवे। आवाज दी ना काले ते तिन्ने मुड़ के वेख दे। लारी वाला इत्थे कुछ देर खलोवेगा, सप्पां वाला बाबा तुसी सुनिया ते होवेगा। हाँ जी हाँ जी, सिख सप्प वेख भी रहे। अम्मा जी अपना बैग चुक लो नाल कर लवो। सारियां सवारियां मास्क तो बगैर कोई ना होवे। अच्छा जी, इन्हें अपने टेस्ट करा, तेरा जिगर बाहर आ गया। बच्चा बच्चा अज इस बाबे नू सियाणदा है ते सुरमा मैं वेचदा है, जग सारा जानदा है ते किधर है ना अज इस सुरमे दा जोड़े, सतवीं बूटियां दा अरक ते नचोड़े। मैनूं ते लगदा इहनूं जुत्तियां दी लोड़। अच्छा वेचण लगला अगला पैर पहले अगे कढ लैंदा जिवें सैफ गेम च दौड़न लगा। इन्ने कई चश्मियां दा पानी पीता होया है। तेरे मां प्यो नूं बंदा पुछे उन्होंने ए की कीता होया है। इन्हें कई चश्मियां दा पानी पीता होया है, सौंफ ते गुलाब विच खरल कीता होया है। वाह वाह, ते भावे किड्डी सुजी होई आई होई अख होवे। वाह वाह वाह, फिर भी तेरे पल्ले ना कख होवे। लालियां ते चोबां दी सताई होई अख होवे। चेती घर जा, भावे तेरी ताई आई होवे। धुंद होवे जाला होवे, भावे हुण कुकरे ला लवे जुत्ती बंदा लै जाए इन्हू नुकरे। दो इन्हू होर मारे जे मुकरे। नचना छड़ दिंदे जदों फुल जाण खुसरे। चन्न दा वी चानना जे अखियां नहीं सहिंदियां। अखियां वे राती सौण नहीं देंदी। क्या कहने लो जी, मैनूं नहीं पता सी शो च नसीबो लाल दा मुंडा वी आया। स्पीड मुक जांदी है ते सोज लै जांदी है। इहो जिहा बच्चा जम्मे अपनी पै जांदी है। पीड़ मुक जांदी है ते सोज लै जांदी है। इहो जिहा बच्चा उहनूं बिल्ली लै जांदी है। पीड़ मुक जांदी है ते सोज लै जांदी है, इक्को ही सिलाई नाल ठंड पै जांदी। ओ मरे अगे थोड़ी पैंदी आ। भाई हल्का जिहा खाजा शराब वी है, पीड़ लै जांदी है ते ठंड पै जांदी है। लो जी मेरे भैन भराओ, तुहाडे एक्सप्रेशन देख के मैनूं लग रिहा वै कि तुसीं एक्सप्रेशन। जी जी, वाह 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 वाह, बहुत अच्छी वाह। मेरा ख्याल तू ऐसे समझदा कि यूनिवर्सिटी सुरमा वेच। ਵੀਹਾਂ ਦਿਨਾਂ ਦਸਾਂ ਦਿਨਾਂ ਪੰਜਾਂ ਵਾਲੀ ਬਾਤ ਏ, ਲਾਰੀ ਦੇ ਮੁਸਾਫਰਾਂ ਨੂੰ ਖਾਸ ਹੀ ਰਿਆਤ ਏ। ਉਰੇ ਬੈਠੇ ਨਾ ਇਹਨੂੰ, ਮੈਨੂੰ ਲੱਗਦਾ ਵੀ ਇਹਦੀ ਅੱਜ ਕਬਰ 'ਚ ਆਖਰੀ ਰਾਤ ਏ। ਹੱਟ ਕੇ ਚਲਾਣੇ ਨਹੀਂ ਮੈਂ ਕਾਰਖਾਨੇ ਮੋਮਨੋ, ਪਾਏ ਜਿਹੜਾ ਸੁਰਮਾ ਉਹ ਨਾਜ਼ ਕਰ ਸਕਦਾ ਹੈ, ਲੋੜ ਹੋਵੇ ਜਿਸ ਨੂੰ ਆਵਾਜ਼ ਕਰ ਸਕਦਾ ਹੈ। ਯਾਰ ਏਡੀ ਬਾਤ ਨਹੀਂ, ਚੁੱਪ ਤੁਹਾਡੀ ਹੋਰ ਕੀ ਏ, ਭੁੱਲ ਨਹੀਂ ਜੇ ਸੱਜਣੋ, ਚਾਰ ਆਨੇ ਸ਼ੀਸ਼ੀ ਦਾ ਵੀ ਮੁੱਲ ਨਹੀਂ ਜੇ ਸੱਜਣੋ।
ਯਾਰ ਤੂੰ ਫਿਰ ਕੀ ਵੇਚਣਾ ਆਇਆ ਕਰੋ ਮੈਨੂੰ ਦੱਸ ਤੇ ਚੀਜ਼ ਜਈ ਵੇਚਣਾ ਵਾ ਭਲਾ ਹੋਵੇ ਸਭ ਦਾ ਓਏ ਕਰ ਜਾ ਤੇਰਾ ਅੱਬਾ ਪਿਆ ਲੱਭਦਾ ਕਿਹੜੀ ਸੀਟ ਵਾਲਿਆਂ ਬਜ਼ੁਰਗਾਂ ਬੁਲਾਇਆ ਜੇ ਹੱਥ ਵਿੱਚ ਪੈਸੇ ਰੱਖੋ ਆਇਆ ਜੇ ਮੈਂ ਆਇਆ ਜੀ ਇਹ ਸੁਰਮਾ ਨਹੀਂ ਵੇਚਦਾ ਚਿੱਤਰ ਤੈਨੂੰ ਮੈਂ ਮਾਰਾਂਗਾ ਜੇ ਤੂੰ ਮੇਰੇ ਵੱਲ ਆਇਆ ਜੀ ਚਾਰ ਆਨੇ ਚਾਰ ਆਨੇ ਚਾਰ ਆਨੇ ਆਇਆ ਭਾਈ ਜਾਨ ਆਇਆ ਨਹੀਂ ਨਹੀਂ ਚਾਰ ਆਨੇ ਦਾ ਬਹੁਤ ਮਹਿੰਗਾ ਹੈ ਇਹ ਔਰ ਇਹਦੇ ਬਾਵਜੂਦ ਉਹ ਕਹਿ ਰਿਹਾ ਕਿ ਹੱਥ 'ਚ ਰੱਖੋ ਤਾਂ ਮੈਂ ਕਿਸੇ ਨਾਲ ਉਧਾਰ ਵੀ ਨਹੀਂ ਕਰਨਾ ਕੋਈ ਐਸਾ ਵੀ ਨਹੀਂ ਤੇਰੇ ਵਰਗਾ ਬੰਦਾ ਨਾ ਡੇਢ ਰੁਪਏ ਦਾ ਸਮੋਸਾ ਲੈ ਕੇ ਤੇ ਕ੍ਰੈਡਿਟ ਕਾਰਡ ਦੇਣ ਡਿਆ ਹੁੰਦਾ ਬਹਿ ਜਾ ਉੱਥੇ ਯਾਰ ਸੁਰਮੇ ਵਾਲਾ ਨਹੀਂ ਗੱਲ ਸਹੀ ਹੋਈ ਤੇ ਇਹ 'ਚ ਗੁੱਸੇ ਵਾਲੀ ਕਿਹੜੀ ਸੁਰਮੇ ਵਾਲਾ ਕੋਸ਼ਿਸ਼ ਕਿਉਂ ਕਰਦਾ ਭਾਈ ਸੁਰਮੇ ਬਹਿ ਜਾ ਲੈ ਵੀ ਦੋਸਤਾ ਮੇਰਾ ਤੇ ਸੁਰਮਾ ਵਿਕਿਆ ਨਹੀਂਗਾ ਤੇ ਤੂੰ ਟਰਾਈ ਕਰ ਲੈ ਹੁਣ ਉੱਠ ਕੇ ਮੈਂ ਘਟਾ ਟਰਾਈ ਕਰਨੀ ਹੈ ਜਿੱਥੇ ਤੇਰਾ ਨਹੀਂ ਵਿਕਿਆ ਉੱਥੇ ਮੇਰਾ ਕੀ ਵਿਕਣਾ ਚਾਹੇ ਬਾਬਾ ਨਾ ਸਦੀਆਂ ਤੋਂ ਮਾਯੂਸ ਹੈ ਤੁਹਾਨੂੰ ਪਤਾ ਐਵੇਂ ਦੇਖ ਵੀ ਕੋ ਵੰਡਦਾ ਵੇ ਪਤਾ ਨਹੀਂ ਚੌਲ ਲੱਭਣੇ ਆ ਨਹੀਂ ਇਹਦੇ ਪੈਦਾ ਹੋਣ ਤੋਂ ਪਹਿਲੇ ਵੀ ਮਾਯੂਸ ਸੀ ਕਿਉਂ ਪਤਾ ਨਹੀਂ ਮੈਂ ਪੈਦਾ ਹੋਣਾ ਕਿ ਨਹੀਂ ਹੋਣਾ ਹੋਣ ਤੋਂ ਬਾਅਦ ਵੀ ਮਾਯੂਸ ਸੀ ਜੀ ਪਤਾ ਨਹੀਂ ਮੈਂ ਹੋਇਆ ਕਿ ਨਹੀਂ ਹੋਇਆ ਲਓ ਜੀ ਮੈਨੂੰ ਇਜਾਜ਼ਤ ਹੈ ਜੀ ਜੀ ਇਜਾਜ਼ਤ ਹੈ ਲਓ ਜੀ ਮੇਰੇ ਵੀਰ ਜੀ ਮੌਜੀ ਨਹਾਵਤੀ ਨੂੰ ਹਜ਼ਰਾਤ ਆਹਾ ਮੈਂ ਕਰੋੜੀਆਂ ਜਾਂ ਫੁੱਲੇ ਵਜਣ ਵਾਲਾ ਨਹੀਂ ਜੋ ਜੋ ਤੁਸੀਂ ਬੰਦੇ ਇਕੱਠੇ ਕੀਤੇ ਮੈਨੂੰ ਲੱਗਾ 89 ਦੇ ਵਰਲਡ ਕੱਪ ਤੇ ਗੱਲ ਹੋਣੀ ਮੌਜੀ ਨਹਾਵਤੀ ਨੂੰ ਹਜ਼ਰਾਤ ਮੈਂ ਕਰੋੜੀਆਂ ਜਾਂ ਫੁੱਲੇ ਵਜਣ ਵਾਲਾ ਨਹੀਂ ਤੂੰ ਉਸ ਤੋਂ ਘੱਟ ਵੀ ਨਹੀਂ ਤੇਰਾ ਗੱਡੀ ਆਸਤਾ ਚਲਾਉਣਾ ਜੋ ਕਿੰਨਾ ਵਜਣ ਨੂੰ ਸਵਾਰੀਆਂ ਬੈਠੀਆਂ ਨੇ ਕਿੰਦਾ ਵਕਤ ਦੀ ਨਹਿਰ ਹੋਵੇ ਕਰੋ ਦੁਆ ਸਾਰੇ ਮੇਰੇ ਮੰਜਣ ਦੀ ਖੈਰ ਹੋਵੇ ਉਹ ਤੇਰਾ ਮੰਜਣ ਬਿਮਾਰ ਆ ਦੋਸਤੋ ਬਜ਼ੁਰਗੋ ਨਿਆਣੇ ਉੱਥੇ ਸਿਆਣੇ ਹੋ ਦੁੱਧ ਨਾਲੋਂ ਪਾਣੀ ਜਰਾ ਤੁਸੀਂ ਪਛਾਣੇ ਹੋ ਮੇਰੇ ਕੋਲ ਦਾਰੂ ਹੈ ਜੀ ਦੰਦਾਂ ਦੀ ਮਸ਼ੀਨ ਦਾ ਹਰ ਗਏ ਅਜੇ ਯਾਰ ਗੁੱਡ ਯਾਰ ਦਾਰੂ ਮਤਲਬ ਦਵਾਈ ਜੀ ਜੀ ਦਾਰੂ ਮਤਲਬ ਦਵਾਈ ਜੀ ਅਰੁਣ ਸਾਹਿਬ ਇਹ ਅੱਜ ਬੰਦਾ ਸਿਰਫ ਸਾਦਾ ਮੰਜਣ ਵੇਚ ਰਿਹਾ ਨਹੀਂ ਤਾਂ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਅੱਗ ਲਾ ਕੇ ਵੇਚਦਾ ਮੇਰੇ ਕੋਲ ਦਾਰੂ ਜੀ ਦੰਦਾਂ ਦੀ ਮਸ਼ੀਨ ਦਾ ਉਹ ਤੇਰੇ ਕੋਲ ਤੇ ਠੇਕਾ ਨਹੀਂ ਸੀ ਵਾਸ਼ਿੰਗ ਮਸ਼ੀਨ ਦਾ ਚੱਕੀ ਜੇ ਖਰਾਬ ਹੋਏ ਮਜ਼ਾ ਕੀ ਇਹ ਪੀਣ ਦਾ ਦੇਖੋ ਗੁਰਬਤ ਨੇ ਹਾਲ ਕੀ ਕੀਤਾ ਹੈ ਨਦੀਮ ਦਾ ਜ਼ਿਆਦਾ ਜ਼ੋਰ ਨਾ ਦਿਓ ਬੱਚਾ ਯਤੀਮ ਦਾ ਦੰਦਾਂ ਦੀਆਂ ਪੀੜਨ ਨੂੰ ਮੈਂ ਜਿਹੜੋਂ ਖਿੱਚ ਸੱਟਣਾ ਖਿੱਚ ਸਕਣਾ ਭਾਈ ਤੇਰੇ ਵਰਗੀ ਸਨੀ ਨੇ ਤਾਂ ਭੱਖ ਦੀ ਭੱਠੀ ਚ ਲੋਹਾ ਕੱਢ ਲਈਦਾ ਚੀਚੀ ਦੀ ਅੜੇਸ ਨਾਲ ਹਣੋ ਖਿੱਚ ਸੱਟਣਾ ਇਹ ਹਣੋ ਕੀ ਹੁੰਦਾ ਹੈ ਇਹ ਕਹਿ ਰਿਹਾ ਹੈ ਕਿ ਮੈਂ ਆਪਣੀ ਚੀਚੀ ਸੇ ਯਾਨੀ ਸਭ ਤੋਂ ਛੋਟੀ ਉਂਗਲੀ ਸੇ ਰੂਟ ਕੈਨਾਲ ਕਰ ਲੈਤਾ ਅੱਛਾ ਦੰਦੇ ਮੈਂ ਕੱਢਨੇ ਤੇ ਪਟਨੇ ਨਹੀਂ ਚਾਹੀਦੇ ਰੱਬ ਜਿਹੜੇ ਮੋਤੀ ਦਿੱਤੇ ਸੱਟਨੇ ਨਹੀਂ ਚਾਹੀਦੇ ਔਰ ਇਹ ਤਾਂ ਕੋਈ ਜਿਹੜਾ ਦੰਦ ਕਢਾਵੇ ਨਾ ਜੀ ਜੇਬ ਚ ਪਾ ਲੈਂਦੇ ਕਿਉਂ ਮੋਤੀ ਸਮਝ ਇਹਦੇ ਕੋਲ ਇੱਕ ਦੰਦ ਕਢਾਈਏ ਨਾ ਨਾਲ ਦੂਜਾ ਵੀ ਕੱਢਦਾ ਕਹਿੰਦਾ ਮੇਰਾ ਪੈਕੇਜ ਹੈਗਾ ਦੰਦਾਂ ਦੇ ਮਸੂੜੀਆਂ ਦੀ ਕੋਈ ਵੀ ਬਿਮਾਰੀ ਹੋਵੇ ਔਰ ਇਹਦੇ ਤੋਂ ਲੱਗਦੀ ਜੇ ਠੰਡਾ ਤਾਂ ਪੀਣੇ ਦੀ ਵੀ ਡਾਢੀ ਜੇ ਲਚਾਰੀ ਹੋਵੇ ਮੂੰਹ ਤੇਰਾ ਇੰਜ ਜੇ ਜ਼ੰਗ ਵਾਲੀ ਕੁਹਾੜੀ ਹੋਵੇ ਲੇਕਿਨ ਉਨਕੇ ਦਾੰਤ ਸਾਫ਼ ਹੈ ਇਸ ਤੋਂ ਲੱਗ ਰਿਹਾ ਹੈ ਕਿ ਇਨਕਾ ਮੰਜਨ ਕਾ ਆਰਾਮਤ ਹੈ ਸਾਰੇ ਦੂਸਰੇ ਲੱਗੇ ਹੋਏ ਆ ਅੱਛਾ ਦਾੰਤ ਇਨਕੇ ਆਪਕੇ ਅਸਲੀ ਦਾੰਤ ਨਹੀਂ ਹੈ ਆਪਣੇ ਅਸਲੀ ਇਹ ਮੇਰੇ ਚਿੱਟੇ ਕੀਤੇ ਨੇ ਮੰਜਨ ਨਾਲ ਸਾਲੇ ਵੇਚਦੇ ਬੱਸਾਂ 'ਚ ਸੌਦਾ ਘਰੋਂ ਬੈਗ ਇੰਜੀ ਲੈ ਕੇ ਨਿਕਲਦੇ ਪਾਪਾ ਮੈਂ ਕਾਲਜ ਜਾ ਰਹਾ ਹਾਂ ਇਹ ਤਾਂ ਮੈਨੂੰ ਐਸਾ ਲੱਗ ਰਿਹਾ ਜਿਵੇਂ ਵਿਲੀਅਮ ਸ਼ੇਕਸਪੀਅਰ ਦਾ ਕੈਰੈਕਟਰ ਹੈ ਹੈਮਲਟ ਜਿਸ ਤਰ੍ਹਾਂ ਖੜਾ ਹੈ ਔਰ ਜਿਹੜੇ ਪਾਸੇ ਮੇਰੀ ਇਹ ਦਵਾਈ ਖੈ ਜਾਂਦੀ ਏ ਮਹਿਲ ਵਾਂਗੂ ਦੰਦਾਂ ਨਾਲ ਪੀੜ ਲੈ ਜਾਂਦੀ ਏ ਤੇ ਮੂੰਹ ਤੋਂ ਕਿਉਂ ਨਹੀਂ ਲਾ ਰਿਹਾ ਤੂੰ ਉਹ ਮੰਜਣ ਨਾਲ ਨਹੀਂ ਤਜ਼ਾਬ ਨਾਲ ਲੈਣੀ ਹੈ ਪੈਕਟਾਂ ਦੇ ਵਿੱਚ ਇਹ ਮੈਂ ਬੰਦ ਕੀਤੀ ਹੋਈ ਏ ਤੇ ਵੱਡੇ ਵੱਡੇ ਡਾਕਟਰਾਂ ਪਸੰਦ ਕੀਤੀ ਹੋਈ ਏ ਲਓ ਜੀ ਲੱਗਦਾ ਇਹਨੇ ਘਰ 'ਚ ਹੀ ਚੈੱਕ ਕਰਾਈ ਏ ਹਕੀਮ ਕੋਲੋਂ ਮੰਗ ਗਏ ਦਵਾ ਉਹਨੇ ਦੇਣੀ ਹੈ ਹੀਲਾ ਤੁਸੀਂ ਕਰਨਾ ਹੈ ਸ਼ਫਾ ਉਹਨੇ ਦੇਣੀ ਹੈ ਵਾਹ ਰੋਜ਼ ਮੱਥੇ ਲੱਗਣਾ ਮੈਂ ਡਾਕੂ ਤੇ ਲਟੇਰਾ ਨਹੀਂ ਦਾਨੀ ਸਾਹਿਬ ਤੁਹਾਡਾ ਵੀ ਜ਼ਿਕਰ ਹੋਇਆ ਕੌਣ ਸਾ ਜ਼ਿਕਰ ਡਾਕੂ ਤੇ ਲਟੇਰਾ ਨਹੀਂ ਦੰਦਾਂ ਨਾਲ ਹੋਰ ਯਾਰ ਉਹ ਚੀਜ਼ ਕਿਹੜੀ ਚੰਗੀ ਹੈ ਬਿਸਮਿਲਾ ਇਹ ਪੈਕਟਾਂ ਦੀ ਜੋੜੀ ਕਿਹਨੇ ਮੰਗੀ ਹੈ ਉਹ ਮਾਰੋ ਕਿਸੇ ਨੇ ਓਏ ਕਿਸੇ ਨੇ ਨਹੀਂ ਮੰਗੀ ਨਹੀਂ ਲੇਕਿਨ ਕੀਮਤ ਕੀ ਹੈ ਇੱਕ ਥੈਲੀ ਦਾ ਸਵਾਲ ਹੈ ਇੱਕ ਥੈਲੀ ਤਾਂ ਬਹੁਤ ਹੀ ਨਹੀਂ ਹੈ ਇਹ ਸਰ ਕਿਸੇ ਸਦੀ ਚੋਂ ਆਏ ਆ ਇਹਨਾਂ ਨੂੰ ਇਹ ਟਾਈਮ ਟਰੈਵਲਰਸ ਲੱਗ ਰਹੇ ਉਹ ਕੋ ਲੱਗਦਾ ਬੰਦਾ ਨਾ ਟਰਾਂਸਫਾਰਮ ਜੇ ਠੀਕ ਕਰਦਾ ਉਹ ਫਟਦਾ ਤੇ ਉਹ ਪਿਛਲੀ ਸਦੀ 'ਚ ਚਲੇ ਜਾਂਦੇ ਜੀ ਜੀ ਇਹ ਉੱਥੋਂ ਆਏ ਨੇ ਲੱਗਦਾ ਤੁਸੀਂ ਦੇਖੋ ਸਾਰਿਆਂ ਦਾ ਪੌਣੇ 2 ਰੁਪਏ ਦਾ ਬਿਜ਼ਨਸ ਨਹੀਂ ਔਰ ਤੁਹਾਨੂੰ ਬਿਜ਼ੀ ਕੀਤਾ ਬੈਠ ਜਾਏ ਯਾਰ ਮੰਜਨ ਨਹੀਂ ਚਾਹੀਏ ਆਪਕੋ ਬੈਠ ਜਾਏ ਨਹੀਂ ਚਾਹੀਏ ਆਪਕੋ ਨਹੀਂ ਨਹੀਂ ਚਲੋ ਠੀਕ ਹੈ ਯਾਰ ਕਿਸ ਕਦਰ ਮੁਤਮਈਨ ਬਿਜ਼ਨਸ ਹੈ ਅੱਛਾ ਪਤਾ ਨਹੀਂ ਇਹ ਹੈਟ ਵਾਲਾ ਮੈਨੂੰ ਆਪਣਾ ਆਪਣਾ ਸਾ ਕਿਉਂ ਲੱਗ ਰਿਹਾ ਚਾਚੂ ਲੱਗ ਰਹੇ ਹੋਗੇ ਚਾਚੂ ਇਹ ਤੇਰੇ ਪਾਪਾ ਕੇ ਬੈਸਟ ਫਰੈਂਡ ਸੀ ਅੱਜ ਜਿੰਨੀ ਦੇਰ ਖੜਾ ਰਿਹਾ ਨੂੰ ਉਹਨੂੰ ਠੰਡ ਨਹੀਂ ਲੱਗੀ ਜੂ ਬੈਠੇ ਹੈ ਕਰ
अच्छा उन्होंने भी दसो कि आ गए हैं पहुंच गए हैं विचला जरा ना इधर गौर न मुंह दे यह जब बंदा फिल्म ही सोच रहा होता आज फिर तीदी जंज वापस ही जाए जाए हो जाए सोच रहा होता जंज भूए ते आ गई ते तेरी रानी दा को पता नहीं लग रहा अच्छा जी आपके पास क्या है ये देखो बिल्ली है ਕੱਢਣ ਆਇਆ ਜੀ ਆਪ ਕੀ ਵੇਚਦੇ ਮੈਂ ਨਵੇਂ ਸਾਲ ਦੀਆਂ ਜੰਤਰੀਆਂ ਵੇਚਣਾ ਤੇ ਆਪਣੇ ਪੁਰਾਣੇ ਸਾਲ ਦੀਆਂ ਪੈਨ ਦੇ ਨਾਲ ਡੇਟ ਚੇਂਜ ਕਰ ਦੇ ਵੇਚ ਲਓ ਜੀ ਤੁਸੀਂ ਵੀ ਬਾਬਾ ਜੀ ਸਾਲ ਨਵਾਂ ਚੜਿਆ ਤੇ ਜੰਤਰੀ ਵੀ ਨਵੀਂ ਹੈ ਉੱਠ ਕੇ ਨਹੀਂ ਬਾਬਾ ਜੀ ਤੁਹਾਡੇ ਕੋਲ ਕੰਮ ਹੁੰਦਾ ਨਹੀਂ ਨਹੀਂ ਇਸ ਵਿੱਚ ਲਿਖਿਆ ਹੈ ਜਿਸ ਵੇਲੇ ਲੱਗਣਾ ਹੈ ਆ ਮੁੰਡਾ ਮੈਨੂੰ ਫੜਾ ਦੇ ਨਹੀਂ ਇਹ ਮੇਰੇ ਕੋਲ ਗਿਜਿਆ ਹੈ ਜੀ ਅੱਛਾ ਆਪ ਕੀ ਕਹਿਣਾ ਚਾਹਤੇ ਹੈ ਇਸ ਵਿੱਚ ਲਿਖਿਆ ਹੈ ਜਿਸ ਵੇਲੇ ਲੱਗਣਾ ਹੈ ਚੰਨ ਨੂੰ ਗ੍ਰਹਿਣ ਕਦੋਂ ਕਿਸ ਵੇਲੇ ਲੱਗਣਾ ਹੈ ਵਾਹ ਮਨੂ ਸਾਹ ਉਹ ਨਸ਼ਾ ਚੰਨ ਨੂੰ ਗ੍ਰਹਿਣ ਕਦੋਂ ਕਿਸ ਵੇਲੇ ਲੱਗਣਾ ਅੱਗੇ ਜੀ ਲਿਖੀਆਂ ਨੇ ਇੱਥੇ ਹੈਣ ਜਦੋਂ ਜਦੋਂ ਛੁੱਟੀਆਂ ਕਿਹੜੇ ਦਿਨ ਕਿਹੜੇ ਟਾਈਮ ਪੈਣੀਆਂ ਨੇ ਜੁੱਤੀਆਂ ਇਹਦੇ ਵੱਡੇ ਮੁੰਡੇ ਨੂੰ ਮੈਂ ਪੁੱਛਿਆ ਅੱਬਾ ਤੇਰਾ ਬੂਹੇ ਸੁੱਤਾ ਕਦੋਂ ਮੁਸਾਫਰ ਹੈਗਾ ਯਾਰ अच्छा बाकी दोनों लोग अपने प्रोडक्ट्स को लेके ना बड़े एक्साइटेड नजर आ रहे थे ये तो बहुत परेशान लग रहा है ए यकीन करो हरुण साहब मंगेगा ये देखो कोई आइटम नहीं ये देखो सर जंतरी नहीं हैगी ये देखो मंगतरी है एदी बीवी डर जाती ना नहीं लड़ती क्यों कहती ने केड़ा सामान चुकना उन्हें हाथ ही फड़े होंगे लिखिया ने इथे हैन जदो जदो छुट्टियां तो वेखला फिर छुट्टियां काम दा जरा ख्याल नहीं एहो जे बंदे नूं पुछदे भाई आप क्या काम करते भाई छह दिन मैं फारग होता हूँ और एतवार की छुट्टी लिखिया ने इत्थे हैन जदो जदो छुट्टियां साल विच होनियां ने किदों किदों छुट्टियां रोजियां दे विच कुगु केड़े वेले बोलना कसम वाली गल है एक रोजा नहीं रखदा सिर्फ इहनूं इंतजार हुंदा कि कुगु बोले मैं खजूरां ते समोसियां ते हमलावर हां यकीन करो ए ओ अफतारी दे समान ते इंज चढ़दा जिवें मंगोल नहीं चढ़दे ਰੋਜ਼ਿਆਂ ਦੇ ਵਿੱਚ ਗੁੱਗੂ ਕਿਹੜੇ ਵੇਲੇ ਬੋਲਣਾ ਕਿੰਨੇ ਵਜੇ ਰੱਖਣਾ ਤੇ ਕਿੰਨੇ ਵਜੇ ਖੋਲਣਾ ਤੈਨੂੰ ਇਸ ਗੱਲ ਨਾਲ ਕੀ ਤੂੰ ਕਿਹੜੇ ਰੱਖਣਾ ਤੇ ਦੂੜਾ ਕਿੰਨਾ ਲੱਗਦਾ ਸਵਾਇਆ ਕਿੰਨਾ ਲੱਗਦਾ ਲਾਹੌਰ ਤੋਂ ਕਰਾਚੀ ਦਾ ਕਿਰਾਇਆ ਕਿੰਨਾ ਲੱਗਦਾ ਤੈਨੂੰ ਕਿਹੜਾ ਕੋਈ ਬੱਸ ਤੇ ਜਾਣਾ ਤੂੰ ਜਦੋਂ ਕਰਾਚੀ ਜਾਣਾ ਐਂਬੂਲੈਂਸ ਤੇ ਜਾਣਾ ਈਦੀ ਵੈਲਫੇਅਰ ਵਾਲਿਆਂ ਨੂੰ ਘੜੀ ਘੜੀ ਜਾ ਕੇ ਕਹਿੰਦਾ ਵੈਗਨ ਚਾਹੀਦੀ ਆ ਤੁਹਾਡੀ ਦੇਖ ਲਓ ਉਹ ਨਾ ਹੋਵੇ ਅਸੀਂ ਫੋਨ ਕਰੀਏ ਤੇ ਫਿਰ ਤੁਸੀਂ ਬਿਜ਼ੀ ਹੋਵੋ ਰੇਲ ਦੇ ਕਿਰਾਏ ਦਾ ਤੇ ਸਫ਼ਰ ਦਾ ਹਿਸਾਬ ਏ ਤੂੰ ਵੀ ਸ਼ੋਅ ਬਿਜ਼ਨਸ ਤੇ ਬੜਾ ਵੱਡਾ ਅਜ਼ਾਬ ਏ ਰੇਲ ਦੇ ਕਿਰਾਏ ਦਾ ਤੇ ਸਫ਼ਰ ਦਾ ਹਿਸਾਬ ਏ ਰਮਲ ਤੇ ਨਜੂਮ ਜਾਦੂ ਜਫਰ ਦਾ ਹਿਸਾਬ ਏ ਦੁਨੀਆ ਦੇ ਵੱਡੇ ਵੱਡੇ ਮੁਲਕਾਂ ਦੇ ਹਾਲ ਨੇ ਉਹ ਘਰ ਜਾ ਕੇ ਵੇਖ ਤੇਰੇ ਬੱਚਿਆਂ ਦੇ ਕੀ ਹਾਲ ਨੇ ਜੰਤਰੀ ਏ ਪੂਰੀ ਪੰਸਾਰੀਆਂ ਦਾ ਹੱਟ ਏ ਹਦੀਆ ਰੁਪਈਆ ਸੀ ਨਾ ਮੁੱਲ ਧੇਲੀ ਦੋਸਤੋ ਆਹਾ ਚੰਗਾ ਫਿਰ ਅੱਲਾ ਰੱਖਾ ਅੱਲਾ ਬੇਲੀ ਦੋਸਤੋ ਅੱਛਾ ਆ ਬੋਲਿਆ ਚੱਲਿਆ ਮਾਫ ਕਰੀ ਭਾਈ ਕੋਈ ਗੱਲ ਹੋ ਗਈ ਤੇ ਦਿਲ ਚ ਨਾ ਰੱਖੀ ਆਹੋ ਤੇਰੀਆਂ ਅੱਗੇ ਅੱਲਾ ਆਸਾਨੀਆਂ ਕਰੇ ਦਾਰੇ ਸਾਹਿਬ ਤੁਸੀਂ ਨਸ ਕੇ ਨਾ ਫੱਟੇ ਦਾ ਕਹਿ ਲਓ ਜੀ ਤੁਹਾਡੇ ਜੋ ਕਿਸੇ ਨੇ ਇਹਦੇ ਕੋਲੋਂ ਲੈਣਾ ਲੈਣਾ ਅਸੀਂ ਮਾਫ ਕੀਤਾ ਜੀ ਮਾਫ ਉਹ ਲੈਣਾ ਦੇਣਾ ਹੁੰਦਾ ਹੈ ਹਾਂਜੀ ਯਾ ਤੂੰ ਇਹਨਾਂ ਕੋਲੋਂ ਜਿੰਨਾ ਵੀ ਲਿਆ ਲੈਣਾ ਉਹ ਦੇਣਾ ਨਹੀਂ ਉਸਨੇ ਨਹੀਂ ਜੀ ਜੀ ਦਿੱਤਾ ਤਾਂ ਹੈ ਹੀ ਨਹੀਂ ਕਦੀ ਮੈਂ ਤੁਹਾਨੂੰ ਦੱਸ ਦਵਾਂ ਮੇਰਾ ਇੱਕ ਤੁਹਾਡੇ ਨਾਲ ਵਾਅਦਾ ਹੈ ਕੀ ਮੇਰਾ ਕੱਲਿਆਂ ਦਿਲ ਨਹੀਂ ਜੇ ਲੱਗਣਾ ਮੈਂ ਤੁਹਾਨੂੰ ਬੁਲਾਉਣਾ ਨਾਜ਼ਰੀਨ ਹਮਾਰੇ ਇਹ ਸੈਗਮੈਂਟ ਅਨਵਰ ਮਸੂਦ ਸਾਹਿਬ ਕੀ ਨਜ਼ਮ ਜਿਹਲਮ ਦਾ ਪੁੱਲ ਸੇ ਮਾਖੂਜ਼ ਥਾ ਉਨਕੇ ਲੀਏ ਇੱਕ ਰਾਉਂਡ ਆਫ ਅਪਲੌਜ਼ ਵਾਹ ਨਾਜ਼ਰੀਨ ਵਕਤ ਇੱਕ ਛੋਟੀ ਜੀ ਬ੍ਰੇਕ ਕਾ ਕਹੀਂ ਮਤ ਜਾਏਗਾ ਵੀ ਮਿਲਤੇ ਹੈ ਬ੍ਰੇਕ ਕੇ ਬਾਅਦ ਕਿ ਅਮਰੀਕਾ ਕੇ ਇੱਕ ਸਾਹਿਬ ਹੈ ਜੋ ਕਿ ਇਸ ਵਕਤ ਦੁਨੀਆ ਕੇ ਗਾਲਿਬਨ ਸਭਸੇ ਅਮੀਰ ਆਦਮੀ ਹੈ ਐਲਨ ਮਸਕ ਉਨਕਾ ਨਾਮ ਜੀ वो 11 अरब डॉलर इस साल टैक्स दे रहे हैं एक आदमी तरुण को चक्कर दे के थोड़ी इमिग्रेशन दो